ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਵੀ ਆਪਣੇ ਮੋਗੇ ਦੇ ਵਿੱਚ ਡਾਕਟਰ ਅਮਿਤ ਸੂਦ ਹੋਸਪਿਟਲ ਇੱਥੇ ਬਹੁਤ ਵਧੀਆ, ਕਿਉਂਕਿ ਮੈਂ ਬਹੁਤ ਸਾਰੀਆਂ ਪ੍ਰੋਬਲਮਸ ਦੇ ਨਾਲ ਸੀਗੀ। ਮੈਨੂੰ ਸ਼ੂਗਰ ਸੀਗਾ, ਮੇਰਾ ਵੇਟ ਬਹੁਤ ਜ਼ਿਆਦਾ ਸੀਗਾ, ਜਿਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀਗੀਆਂ। ਮੇਰਾ ਫਾਸਟਿੰਗ ਸ਼ੂਗਰ 450-500 ਆਉਂਦਾ ਸੀਗਾ ਅਤੇ ਵੇਟ ਵੀ ਬਹੁਤ ਜ਼ਿਆਦਾ ਸੀਗਾ। ਮੈਂ ਡੇਲੀ ਦੀਆਂ 4-5 ਗੋਲੀਆਂ ਖਾਂਦੀ ਸੀਗੀ ਅਤੇ ਮੈਂ ਦਵਾਈਆਂ ਤੋਂ ਅੱਕੀ ਪਈ ਸੀਗੀ। ਅਤੇ ਕਿਉਂਕਿ ਲੋਕ ਇਹ ਗੱਲ ਕਹਿੰਦੇ ਆ ਵੀ ਸ਼ੂਗਰ ਦਾ ਤਾਂ ਕੋਈ ਇਲਾਜ ਹੀ ਹੈ ਨਹੀਂਗਾ, ਇਹ ਤਾਂ ਸਾਰੀ ਉਮਰ ਦਵਾਈਆਂ ਹੀ ਖਾਣੀਆਂ ਪੈਂਦੀਆਂ। ਪਰ ਅੱਜ ਤੋਂ 6 ਮਹੀਨੇ ਪਹਿਲਾਂ ਜਦੋਂ ਮੈਂ ਡਾਕਟਰ ਅਮਿਤ ਸੂਦ ਨੂੰ ਮਿਲੀ, ਉਹਨਾਂ ਨੂੰ ਮਿਲ ਕੇ ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਵੀ ਹਾਂ ਨਹੀਂ ਇਹਦਾ ਇਲਾਜ ਹੈਗਾ। ਅਤੇ ਉਹਨਾਂ ਨੂੰ ਮਿਲ ਕੇ ਆਪਦਾ ਮਨ ਬਣਾ ਕੇ ਮੈਂ ਆਪਦਾ ਇੱਥੇ ਸਰਜਰੀ ਕਰਵਾਈ ਅਤੇ ਅੱਜ ਮੈਨੂੰ 1 ਮਹੀਨਾ ਹੋ ਗਿਆ। 1 ਮਹੀਨੇ ਤੋਂ ਬਾਅਦ ਇਹ ਰਿਜ਼ਲਟ ਮਿਲ ਰਿਹਾ ਵੀ ਮੇਰਾ ਜਿਹੜਾ ਸ਼ੂਗਰ ਸੀਗਾ ਹੁਣ ਉਹ ਨੋਰਮਲ ਆਉਂਦਾ ਪਿਆ ਅਤੇ ਮੈਂ ਸਿਰਫ 1 ਗੋਲੀ ਖਾਂਦੀ ਪਈ ਹਾਂ, ਹੁਣ ਉਹ ਵੀ ਹੌਲੀ ਹੌਲੀ ਬੰਦ ਹੋ ਜਾਏਗੀ। ਅਤੇ ਆਪਣਾ ਜਿਹੜਾ ਮੇਰਾ ਵੇਟ ਆ ਜਿਹੜਾ ਪਹਿਲਾਂ 85 ਸੀਗਾ ਅਤੇ ਹੁਣ ਉਹ 74 ਆ ਗਿਆ ਗਾ ਅਤੇ ਉਹ ਵੀ ਹੌਲੀ ਹੌਲੀ ਘੱਟਦਾ ਪਿਆ ਗਾ। ਅਤੇ ਇੱਥੇ ਹੋਸਪਿਟਲ ਦੇ ਵਿੱਚ ਇੰਨਾ ਵਧੀਆ ਸਟਾਫ ਆ, ਡਾਕਟਰ ਸਾਹਿਬ ਇੰਨੇ ਵਧੀਆ, ਮੈਨੂੰ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਸਾਰੇ ਇੰਨੇ ਸਪੋਰਟ ਕਰਦੇ ਆ, ਇੱਥੇ ਇੰਨਾ ਵਧੀਆ ਟ੍ਰੀਟਮੈਂਟ ਹੁੰਦਾ ਗਾ। ਅਤੇ ਮੈਂ ਇਹ ਗੱਲ ਕਹਿੰਦੀ ਹਾਂ, ਮੈਨੂੰ ਖੁਦ ਨੂੰ ਨਹੀਂ ਇਹ ਪਤਾ ਸੀਗਾ ਵੀ ਮੇਰੇ ਆਪਣੇ ਏਰੀਏ ਦੇ ਵਿੱਚ ਮੋਗੇ ਦੇ ਵਿੱਚ ਇੰਨੇ ਵਧੀਆ ਇੱਥੇ ਡਾਕਟਰ ਸਾਹਿਬ ਆ, ਇੰਨਾ ਵਧੀਆ ਟ੍ਰੀਟਮੈਂਟ ਹੁੰਦਾ। ਅਤੇ ਮੈਂ ਸਾਰਿਆਂ ਨੂੰ ਇਹ ਗੱਲ ਦੱਸਣਾ ਚਾਹੁੰਦੀ ਹਾਂ ਵੀ ਕੋਈ ਵੀ ਕੋਈ ਮੋਟਾਪਾ ਗਾ, ਕੋਈ ਸ਼ੂਗਰ ਆ, ਕੁਛ ਵੀ ਪ੍ਰੋਬਲਮਸ ਆ, ਤੁਸੀਂ 1 ਵਾਰੀ ਆ ਕੇ ਡਾਕਟਰ ਸਾਹਿਬ ਨੂੰ ਮਿਲੋ, ਮਿਲ ਕੇ ਤੁਹਾਨੂੰ ਖੁਦ ਨੂੰ ਪਤਾ ਲੱਗੇਗਾ ਵੀ ਹਾਂ ਇੱਥੇ ਕਿੰਨਾ ਵਧੀਆ ਇਲਾਜ ਹੁੰਦਾ ਗਾ, ਸਾਰਾ ਕੁਛ ਇੱਥੇ ਬੈਸਟ ਹੈਗਾ। ਡਾਕਟਰ ਸਾਹਿਬ, ਸਟਾਫ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ। ਥੈਂਕ ਯੂ।